ਸ਼ਾਮੀ ਹੁਣ ਗਰੀ ਆਉਂਦਾ ਪਿਆ ਤੇ ਰਸਤੇ ਚ ਉਹਨੂੰ ਚਮਕੀਲੀ ਦੀ ਛਾਂ ਨਹੀਂ ਜੇ ਆਉਂਦੀ ਹੈ ਉਹ ਹੁਣ ਫਿਰ ਇਹਨੇ ਸੋਚਦਾ ਹੋਵੇ ਨਾ ਨਾ ਹੀਰਾ ਹੋਵੇ ਤਾਂ ਗਰੀ ਉਹ ਚਾਹਿਆ ਤੋ ਹੀਰਾ ਹੋਵੇ ਉਹ ਇੱਕ ਪਾਸੋਂ ਮੈਲਾ ਹੋਵੇ ਤੇ ਨਾ ਦਰਿਆ ਦੀ ਖੰਭ ਤੇ ਜਾਂਦਾ ਪਿਓ ਉਹ ਸਕੇ ਕਿਉਂ ਨਾ ਮੈਂ ਇਹਨੂੰ ਧੋ ਲਵਾਂ ਮਿੱਟੀ ਚੋਂ ਲੱਗੀ ਹੋਈ ਹੈ ਕਿਉਂ ਨਾ ਮੈਂ ਇਹਨੂੰ ਧੋ ਲਵਾਂ ਜਾਂ ਪਾਰੇ ਤੇ ਬੈਠਾ ਤਾਂ ਧੋਵਣ ਲੱਗਾ ਤੇ ਹੀਰਾ ਉਹਦਾ ਹੱਥ ਛੁੱਟ ਗਿਆ ਦਰਿਆ ਦੇ ਵਿੱਚ ਮਗਰਿਆ ਜਾਈ ਮਾਰ ਮਾਰ ਤੇ ਗੋਤੇ ਖਾ ਖਾ ਤੇ ਥੱਕ ਫੂਕ ਤੇ ਬਾਹਰ ਆ ਤੇ ਬਹਿ ਤੁਹਾਡੇ ਚ ਕੋਈ ਗੱਲ ਕੀਤੀ ਜਾਵੇ ਦੋਵਾਂ ਨੂੰ ਨਾਏ ਧੋਦਾ ਤਾਂ ਚੰਗਾ ਸੀ ਦੋਵਾਂ ਨੂੰ ਨਾਏ ਧੋਦਾ ਤਾਂ ਚੰਗਾ ਸੀ ਦੋਵਾਂ ਨੂੰ ਨਾਏ ਧੋਦਾ ਤਾਂ ਚੰਗਾ ਸੀ ਪਿੱਛੇ ਮਾਂ ਉਹਦੀ ਉਡੀਕਦੀ ਪਈ ਹੁੰਦੀ ਮੇਰਾ ਪੁੱਤਰ ਅਜੇ ਕਿਉਂ ਨਹੀਂ ਆਇਆ ਅੰਮਾ ਹੁਣ ਉਹਦੇ ਮਗਰ ਚਲੀ ਜਾਂਦੇ ਆਪਦੇ ਪੁੱਤਰ ਮਗਰ ਉਹ ਪਾਰੇ ਦੇ ਬਾਅਦ ਇਹੀ ਗੱਲ ਕੀਤੀ ਜਾਵੇ ਦੋਵਾਂ ਨੂੰ ਨਾਏ ਧੋਦਾ ਤਾਂ ਚੰਗਾ ਹੁਣ ਮਾਂ ਪੁੱਛਦਾ ਪੁੱਤਰ ਕੀ ਧੋਤਾ ਆਈ ਦੋਵਾਂ ਨੂੰ ਨਾਏ ਧੋਦਾ ਤਾਂ ਚੰਗਾ ਉਹ ਪੁੱਤਰ ਕਈ ਬੜਾ ਧੋਤੀ ਆਈ ਦੋਵਾਂ ਨੂੰ ਨਾਏ ਧੋਦਾ ਤਾਂ ਚੰਗਾ ਉਹ ਮਾਂ ਨੂੰ ਬੜੀਆਂ ਪੁੱਛਾਂ ਆਉਂਦੀਆਂ ਉਹ ਤਾਂ ਕਹਿੰਦਾ ਮੇਰਾ ਪੁੱਤਰ ਬਿਮਾਰ ਤੇ ਪਾਗਲ ਹੋ ਗਿਆ ਇਹਨੂੰ ਮੈਂ ਡਾਕਟਰ ਕੋਲ ਲੈ ਜਾਂਦੀ ਹਾਂ ਲਓ ਜੀ ਅੰਮਾ ਡਾਕਟਰ ਕੋਲ ਲੈ ਆਉਂਦਾ ਉਹਦਾ ਪੁੱਤਰ ਹੁਣ ਡਾਕਟਰ ਨੂੰ ਪੈਖੇ ਮੈਂ ਮੇਰਾ ਪੁੱਤਰ ਆ ਡਾਕਟਰ ਮੈਂ ਡਾਕਟਰ ਹਾਂ ਮੇਰਾ ਪੁੱਤਰ ਬਿਮਾਰ ਤੇ ਪਾਗਲ ਹੋ ਕੇ ਇਹਨੂੰ ਸਹੀ ਕਰ ਦੇ ਡਾਕਟਰ ਕਿਹਾ ਅੰਮਾ ਜੀ 100 ਰੁਪਇਆ ਲੱਗੇਗਾ ਉਹਦਾ ਕਹਾ ਪੁੱਤਰ ਮੇਰੇ ਕੋਲ ਤਾਂ 50 ਰੁਪਇਆ ਹੈ ਉਹ ਕਹਿੰਦਾ ਅੰਮਾ 100 ਰੁਪਇਆ ਲੱਗੇਗਾ ਉਹਦਾ ਚਲੋ 50 ਲੈ ਲੈ ਤੇ 50 ਘਰੇ ਆ ਤੇ ਲੈ ਲਵੀ ਉਹ ਚਲੋ ਠੀਕ ਉਹ ਬੱਚੇ ਨੂੰ ਦਵਾਈ ਦਿੱਤੀ ਬੱਚਾ ਠੀਕ ਹੋ ਗਿਆ ਘਰ ਦੇ ਵਿੱਚ ਹੁਣ ਕਦੀ ਇਹੀ ਜਾਵੇ ਖੇਡਦਾ ਕਦੀ ਇਹੀ ਜਾਵੇ ਹੁਣ ਅੰਮਾ ਲਾਡੂ ਕਰਾ ਆ ਗਿਆ ਦੇ ਪੁੱਤਰ ਨਾਲ ਵੇ ਮੇਰਾ ਸੋਹਣਾ ਮੇਰਾ ਰੰਗਲਾ ਬੰਗਲਾ ਮੇਰਾ ਸਮੋਸਾ ਮੇਰਾ ਪਕੌੜਾ ਮੇਰਾ ਸੋਨਾ ਉਹ ਮੇਰਾ ਹੀਰਾ ਜਾਂ ਹੀਰੇ ਦੀ ਗੱਲ ਤੂੰ ਦੋਵੇਂ ਨਾਲ ਨਾਈ ਧੋਦਾ ਤੇ ਚੰਗਾ ਦੋਵੇਂ ਨਾਲ ਨਾਈ ਧੋਦਾ ਤੇ ਚੰਗਾ ਮੇਰੇ ਗੱਲ ਰੁਪਏ ਦੀ ਵੇ ਇਹ 200 ਰੁਪਏ ਦੀ ਵੇ ਮੈਂ ਜੇਬ ਵਿੱਚ ਪਾ ਲਵਾਂ ਤੁਹਾਡਾ ਖਿਆਲ ਹੋ ਉਹਦਾ ਕਾ ਦੋਵੇਂ ਨਾਲ ਨਾਈ ਧੋਦਾ ਤੇ ਚੰਗਾ ਸੀ ਦੋਵੇਂ ਨਾਲ ਨਾਈ ਧੋਦਾ ਤੇ ਚੰਗਾ ਸੀ ਅੰਮਾ ਉਹਦੀ ਇਹ ਗੱਲ ਸੁਣ ਸੁਣ ਤੇ ਅੱਗ ਤੇ ਪਾਗਲ ਹੋ ਗਈ ਕਿੱਕੋ ਗੱਲ ਕੀਤੀ ਜਾਵੇ ਕਿ ਲਾਡੂ ਨਾਲ ਐਵੇਂ ਚੰਗਾ ਸੀ ਅੰਦਰੂਨ ਘਰ ਦੇ ਵਿੱਚ ਦੋ ਆਵਾਜ਼ਾਂ ਪਿਆ ਉਹ ਪੁੱਤਰ ਪਿਆ ਕੇ ਦੋਵਾਂ ਨਾਲ ਲਾਏ ਦੋਦਾ ਤਾਂ ਚੰਗਾ ਸੀ ਅੰਮਾ ਪਿਆ ਕੇ ਲਾਡੂ ਨਾਲ ਐਵੇਂ ਚੰਗਾ ਸੀ ਦੂਜਾ ਮੁੜ ਪਿਆ ਪੁੱਤਰਾ ਕੇ ਦੋਵਾਂ ਨਾਲ ਨਾਏ ਦੋਦਾ ਤਾਂ ਚੰਗਾ ਸੀ ਲਾਡੂ ਨਾਲ ਐਵੇਂ ਚੰਗਾ ਸੀ ਡਾਕਟਰ ਸਾਹਿਬ ਆਖਾ ਵੀ 100 ਰੁਪਇਆ ਵੀ ਨਹੀਂ ਦੇਊ ਤੇ ਨੱਚਣ ਦਾ ਮੁਸੀਬਾ ਬਣਾਈ ਖੜੇ ਉਹ ਡਾਕਟਰ ਸਾਹਿਬ ਅੰਦਰ ਵੜਿਆ ਤੰਬਾ ਅੰਦਰ ਕੁੰਡੀ ਲਾ ਦਿੱਤੀ ਜਦ ਹੁਣ ਪੁੱਛਣ ਲੱਗ ਗਿਆ ਹਾਂਜੀ ਭਾਈ ਸਾਹਿਬ ਪੈਸੇ ਉੱਥੇ ਕਿ ਦੋਵਾਂ ਨਾਲ ਲਾਏ ਦੋਦਾ ਤਾਂ ਚੰਗਾ ਸੀ ਅੰਮਾ ਜੀ ਪੈਸੇ ਉੱਥੇ ਲਾਡੂ ਨਾਲ ਐਵੇਂ ਚੰਗਾ ਸੀ ਉਹ ਭਾਈ ਸਾਹਿਬ ਪੈਸੇ ਉੱਥੇ ਕਿ ਦੋਵਾਂ ਨਾਲ ਨਾਏ ਦੋਦਾ ਤਾਂ ਚੰਗਾ ਸੀ ਉੱਥੇ ਕਿ ਅੰਮਾ ਜੀ ਪੈਸੇ ਉੱਥੇ ਕਿ ਲਾਡੂ ਨਾਲ ਐਵੇਂ ਚੰਗਾ ਸੀ ਡਾਕਟਰ ਸਾਹਿਬ ਇਹਨਾਂ ਦੀਆਂ ਗੱਲਾਂ ਸੁਣ ਸੁਣ ਤੇ ਪਾਗਲ ਹੋ ਗਿਆ ਇੱਕੋ ਗੱਲ ਕੀਤੀ ਜਾਵੇ ਕਿ 100 ਨਾਲ 50 ਹੀ ਚੰਗਾ ਸੀ 100 ਨਾਲ 50 ਹੀ ਚੰਗਾ ਸੀ ਮਗਰੋਂ ਕੰਪਿਊਟਰ ਕੋਲ ਰਸ਼ ਪਾਇਆ ਜੇ ਮਰੀਜ਼ਾਂ ਦਾ ਉਹ ਸੋਚਿਆ ਪਿਆ ਡਾਕਟਰ ਸਾਹਿਬ ਅਜੇ ਨਹੀਂ ਆਏ ਮਰੀਜ਼ਾਂ ਨਾਲ ਤੁਸੀਂ ਤੇ ਬਹੋ ਮੈਂ ਡਾਕਟਰ ਸਾਹਿਬ ਨੂੰ ਸੱਦੀ ਲਿਆਵਾਂ ਜਾਂ ਕੰਪਿਊਟਰ ਗਿਆ ਅੰਦਰੋਂ ਤਿੰਨ ਆਵਾਜ਼ਾਂ ਪਿਆ ਹੁਣ ਇੱਕ ਪਿਆ ਕੇ ਦੋਵਾਂ ਨਾਲ ਲਾਏ ਦੋਦਾ ਤਾਂ ਚੰਗਾ ਸੀ ਅੰਮਾ ਪਿਆ ਕੇ ਲਾਡੂ ਨਾਲ ਐਵੇਂ ਹੀ ਚੰਗਾ ਸੀ ਡਾਕਟਰ ਪਿਆ ਕੇ 100 ਨਾਲ 50 ਹੀ ਚੰਗਾ ਸੀ ਉਹ ਕੰਪਿਊਟਰ ਸੋਚਿਆ ਕਿ ਡਾਕਟਰ ਸਾਹਿਬ ਨੂੰ ਬੰਦੀ ਵੀ ਖੜੇ ਤੇ ਪੈਸੇ ਵੀ ਨਹੀਂ ਦਿੱਤੇ ਉਸ ਬਾਅਦ ਨੂੰ ਥਰਾਕ ਮਾਰੀ ਕਾਸ ਦੇ ਅੰਦਰ ਹੁਣ ਜਾਂਦੇ ਪੁੱਛਾ ਉਹ ਸਕਾ ਭਾਈ ਸਾਹਿਬ ਰੋਲਾ ਕੀ ਹੈ ਉਹ ਸਕਾ ਦੋਵਾਂ ਨਾਲ ਨਾਏ ਦੋਦਾ ਤਾਂ ਚੰਗਾ ਸੀ ਭਾਈ ਅੰਮਾ ਜੀ ਰੋਲਾ ਕੀ ਉਹ ਸਕਾ ਲਾਡੂ ਨਾਲ ਐਵੇਂ ਹੀ ਚੰਗਾ ਸੀ ਉਹ ਡਾਕਟਰ ਸਾਹਿਬ ਰੋਲਾ ਕੀ ਉਹ ਸਕਾ 100 ਨਾਲ 50 ਹੀ ਚੰਗਾ ਸੀ ਉਹ ਸਕਾ ਰੋਲਾ ਕੀ ਹੈ ਉਹ ਸਕਾ ਦੋਵਾਂ ਨਾਲ ਨਾਏ ਦੋਦਾ ਤਾਂ ਚੰਗਾ ਸੀ ਅੰਮਾ ਤੂੰ ਪੁੱਛਾ ਅੰਮਾ ਜੀ ਰੋਲਾ ਕੀ ਹੈ ਉਹ ਸਕਾ ਲਾਡੂ ਨਾਲ ਐਵੇਂ ਹੀ ਚੰਗਾ ਸੀ ਉਹ ਸਕਾ ਡਾਕਟਰ ਸਾਹਿਬ ਰੋਲਾ ਕੀ ਹੈ ਉਹ ਸਕਾ 100 ਨਾਲ 50 ਹੀ ਚੰਗਾ ਸੀ ਕੰਪਿਊਟਰ ਗੱਲ ਉਹਨਾਂ ਦੀ ਸੁਣ ਸੁਣ ਤੇ ਪਾਗਲ ਹੋ ਗਏ ਇੱਕੋ ਗੱਲ ਕੀਤੀ ਜਾਵੇ ਅੰਦਰ ਨਾਲ ਬਾਹਰ ਹੀ ਚੰਗਾ ਸੀ ਮੋਬਾਈਲ ਦੀ ਵੇਸ਼ ਗੱਲ